सवेरे 5 बजे रनिंग करने कला जना इन्ने नेरे च ना कोई अगा ना कोई पिछा चला गगन की करा को रनिंग करनी है सवेरे उठता 4 बजे पा बाकी गगी कहना जाना 5 बजे कहना नेरा वादू है चल भी टाइम भी किन्ना हो गया 5:30 होना है गड्डी को चलना मैं गड्डी बाहर आएगा फिर जाना है रनिंग करना रनिंग रनिंग करके एक्सरसाइज करके फिर करा नूं फिर स्कूल फिर जिम जिम तो बाद करते हैं जरा जो बंदा सी ना मिलने गगन को अज मीह का मौसम जो भी बनता है कुत्ते ने फोन किया लगी तो आँगी है मैं तो मेहनत नहीं अच्छे दौड़ लावे तक क्योंकि 10 मिनट कह के 4 बजे तो ना लिया अतुर आता क्या बढ़िया बढ़िया लेट कराते अज दल्या यार नींदर बड़ी आ रही सी मैं पता ही 4 बजे उठा 4 बजे उठ के मैं 4 बजे फोन करना मैं 4 बजे चलना तो इन्ना बाबा नहीं बोलता ना उदो तो वधिया रनिंग ला दी असी नाले व्लॉगिंग वधिया हो जासी मैं चल उदो चलांगे बाकी तू दल्ला रनिंग बड़ा दो जिन्हें बहुत करने ਬਹੁਤ ਕਿਤੇ ਟਕਰਨੇ ਸਨ ਬਾਬਾ ਰਾਮ ਮੇਰਾ ਵੇਲੀ ਚੱਲਾ ਕੱਲਾ ਕਿਵੇਂ ਸਤਿ ਸ਼੍ਰੀ ਅਕਾਲ ਬੱਲੇ ਵੱਜਦੇ ਨੇ ਦੀਦੇ ਜਦੋਂ ਮੈਂ ਕੱਲਾ ਆਉਂਦਾ ਸੀ ਉਦੋਂ ਨਾਲ ਹੀ ਰਹਿੰਦੇ ਤੁਸੀਂ ਮੇਰੇ ਅੱਗੇ ਯਾਰ ਬੜੇ ਦਿਨ ਹੋ ਗਏ ਮੈਂ ਰਨਿੰਗ ਕਰਦਾ ਪਿਆ ਬਾਕੀ ਵਲੋਗਿੰਗ ਅੱਜ ਚਾਲੂ ਕੀਤੀ ਡੇ 1 ਰੋਜ਼ ਵਲੋਗ ਆਵੇ ਕਰੇਗਾ ਜਿਹਦੇ ਨਾ ਉੱਠਾ ਕੇ ਉਹਦੇ ਨੂੰ ਵੀ ਆਵੇ ਕਰੇਗਾ ਵਲੋਗਿੰਗ ਰੋਜ਼ ਆਵੇ ਕਰੇਗਾ ਬਾਕੀ ਸਾਡਾ ਸਟਾਰਟ ਕੀਤਾ ਹੋਇਆ ਬਈ ਨੇ ਵੀ ਸਾਡਾ ਵਲੌਗ ਸਟਾਰਟ ਕੀਤਾ ਹੋਇਆ ਨੇ ਅੱਗੇ ਇਹਨੂੰ ਮਤ ਸਿਖਾਉਣਾ ਪਹਿਲੀ ਮੈਂ ਆਪਾਂ ਛੋਟੇ ਵੀਡੀਓ ਪਾਉਂਦੇ ਤੇ ਹੁਣ ਕਿੱਦੋਂ ਦੀ ਜਾਣਾ ਹੈ ਕਿੱਥੋਂ ਆਣੀ ਹੈ ਤੂੰ ਸਟਾਰਟ ਕਰ ਦੇਣੀ ਕਿ ਵਾਰਮ ਅਪ ਕਰਨਾ ਪਹਿਲਾਂ ਵਾਰਮ ਅਪ ਕਰ ਲਈ ਥੋੜਾ ਚਾਨਣ ਹੋ ਲਵੇ ਕਹਿੰਦੇ ਥੋੜਾ ਚਾਨਣ ਹੋ ਲਵੇ ਨੇਰੇ ਚ ਲਾਵਾਂਗੇ ਮੈਂ ਤਾਂ 2 ਵਜੇ ਤੈਨੂੰ ਠਾਵਾਂ ਕਰਾਂਗਾ ਕੋਈ ਗੱਲ ਨਹੀਂ ਮਿਹਨਤ ਕਰੋ ਮਿਹਨਤ ਨਾਲੇ ਆਪਾਂ ਅੱਜ ਤੋਂ ਬਾਅਦ ਫਿਟਨੈਸ ਵਲੌਗ ਕਰਵਾਉਣਗੇ ਫਿਟਨੈਸ ਤੇ ਵਲੌਗ ਲਿਆਵਾਂ ਕਰਾਂਗੇ ਉਹ ਅੱਗੇ ਖਰਚ ਬੜੀ ਵੱਡੀ ਹੋਣ ਹੁਣ ਕੋਈ ਸਿਆਣੇ ਬਣ ਕੇ ਨਾ ਕੋਈ ਗਾਲੀ ਗਲੋਚ ਹੋਗਾ ਨਾ ਕੋਈ ਜੋਗਾ ਬਹੁਤ ਵਧੀਆ ਵਲੌਗਿੰਗ ਕਰਾਂਗੇ ਅੱਜ ਤੋਂ ਬਾਅਦ ਬਾਕੀ ਪਿਆਰ ਕਰਦੇ ਰਹੇ ਸਾਨੂੰ ਵਧੀਆ ਯਾਰ ਹੁਣ ਸਿੱਖਿਆ ਦੇ ਵਲੌਗ ਆਉਣਗੇ ਸਾਡੇ ਮੀਨਸ ਜੋ ਕਰੀਦਾ ਜਿਵੇਂ ਜਿਮ ਜਾਵੀਦਾ ਜੋ ਕਰੀਦਾ ਸਾਰਾ ਤੁਹਾਨੂੰ ਦੱਸਾਂਗੇ ਬੋਡੀ ਮਾੜੀ ਮੋਟੀ ਜਿਹੜੀ ਬਣ ਗਈ ਮਤਲਬ ਹੁਣ ਜਿਹੜੀ ਅਗਾ ਬਣੇਗੀ ਉਹ ਵੀ ਦੱਸਾਂਗੇ ਨਾਲੇ ਦੱਸਾਂਗਾ ਨਾ ਐਕਸਰਸਾਈਜ਼ ਕਿਵੇਂ ਕਰਨੀਆਂ ਨੇ ਕਿਹੜੀ ਲਾਣੀਆਂ ਵਾ ਅਤੇ ਕਿਤੇ ਜਾਂ ਮਤਲਬ ਕੀ ਕਰਨਾ ਵਾ ਸਾਰੇ ਰੂਟੀਨ 'ਚ ਡਾਇਟ ਕੀ ਖਾਣੀ ਆ ਸਾਰਾ ਦੱਸਾਂਗੇ ਤੁਹਾਨੂੰ ਅੱਜ ਬਾਕੀ ਮੈਂ ਇਹ ਕਹਿੰਦਾ ਵਾਂ ਮਿਲਣੇ ਆ ਵਾਰਮ ਅਪ ਤੋ ਬੈਸਟ ਰਨਿੰਗ ਰੁਨਿੰਗ ਲਾ ਕੇ ਐਕਸਰਸਾਈਜ਼ ਕਰ ਲਈਆਂ ਵਾ ਅਤੇ ਐਕਸਰਸਾਈਜ਼ ਵਿਖਾਈਆਂ ਨਹੀਂ ਮੀਨਸ ਟਾਈਮ ਨਹੀਂ ਲੱਗਾ ਕਿਉਂਕਿ ਸ਼ੋਰਟ ਵੀਡੀਓ ਕੱਢਦੇ ਰਹਿਣਾ ਤੋ ਐਕਸਰਸਾਈਜ਼ ਸ਼ੋਰਟ ਵੀਡੀਓ 'ਤੇ ਕੱਢੀਆਂ ਅਤੇ ਰਨਿੰਗ ਰੁਨਿੰਗ ਲਾ ਕੇ ਅਤੇ ਐਕਸਰਸਾਈਜ਼ਾਂ ਕਰਕੇ ਹੁਣ ਚੱਲਾਂ ਕਰੇ ਵਾਂ ਅੱਗੇ ਤੋਂ ਜਦੋਂ ਆਇਆ ਸੀ ਤੁਹਾਨੂੰ ਪਤਾ ਕਿੰਨਾ ਹਨੇਰਾ ਸੀ ਹੁਣ ਵੇਖੋ ਚਾਨਣ ਪੂਰਾ ਹੋ ਗਿਆ ਅਤੇ 1-2 ਘੰਟੇ ਦਾ ਇੱਕ 1.5 ਘੰਟੇ ਦਾ ਵਰਕਆਊਟ ਸੀ ਸਾਡਾ ਅਤੇ ਵਧੀਆ ਗਿਆ ਵਾ ਅੱਜ ਪਹਿਲਾ ਦਿਨ ਵਲੋਗਿੰਗ ਦਾ ਬਾਕੀ ਐਕਸਰਸਾਈਜ਼ ਕਰਦੇ ਨੂੰ ਤਾਂ 10 ਦਿਨ ਹੋ ਗਿਆ ਵਾਵਾ ਅਤੇ ਬਾਕੀ ਪਹਿਲਾ ਦਿਨ ਵਲੋਗਿੰਗ ਦਾ ਹੁਣ ਰੋਜ਼ ਵਲੋਗ ਕਰਾਂਗੇ ਕੀ ਕਰਦੇ ਹਾਂ ਰੂਟੀਨ 'ਚ ਸਾਰਾ ਦੱਸਾਂ ਕਰਾਂਗੇ ਬਾਕੀ ਹੁਣ ਚੱਲਾਂ ਗੱਗੀ ਗੱਗੀ ਨੂੰ ਛੱਡ ਕੇ
ਫਿਰ ਅਗਾਂਹ ਜਾਣਾ ਵਾ ਮੈਂ ਇਕੱਲਾ ਘਰੇ ਪਹੁੰਚ ਕੇ ਪਾਣੀ ਪੂਣੀ ਪੀ ਕੇ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਸਕੂਲ ਜਾਣਾ। ਸਕੂਲ ਜਾਣ ਤੋਂ ਬਾਅਦ ਫਿਰ ਘਰੇ ਆ ਕੇ ਸੌਂ ਸੂ ਕੇ ਨੀਂਦ ਪੂਰੀ ਕਰਕੇ ਅਤੇ ਫਿਰ ਜਾਣਾ ਵਾ ਜਿੰਮ। ਜਿੰਮ ਜਾਣ ਤੋਂ ਬਾਅਦ ਫਿਰ ਘਰੇ ਰਾਤ ਨੂੰ ਕੀ ਪਤਾ ਦੌੜ ਲਾਉਣਾ ਵਾ, ਬਾਕੀ ਰਾਤ ਨੂੰ ਔਖਾ ਹੋ ਜਾਣਾ, ਲੇਟ ਹੋ ਜਾਣਾ ਨਾ ਜਿੰਮ ਤੋਂ ਫਿਰ ਆਉਂਦੇ ਆਉਂਦੇ। ਬਾਕੀ ਮਿਲਣੇ ਆ ਸਕੂਲ ਤੋਂ ਬਾਅਦ ਜਿੰਮ ਵੇਲੇ। ਓਕੇ ਗਾਈਸ, ਸਵੇਰ ਦੀ ਰਨਿੰਗ ਐਂਡ ਐਕਸਰਸਾਈਜ਼ ਤੋਂ ਬਾਅਦ ਹੁਣ ਚੱਲੇ ਜਿੰਮ, ਮੁੰਡਾ ਦੱਲਾ। ਸ਼ਾਮ ਦੀ ਜਿੰਮ ਚੱਲੇ ਹਾਂ, ਸਵੇਰੇ ਦੀ ਨਹੀਂ, ਸਕੂਲ ਸਕਾਲ ਹੋ ਗਿਆ ਮੈਂ। ਅਤੇ ਹੁਣ ਚੱਲਾਂ ਵਾ ਜਿੰਮ ਅਤੇ ਮੋਟਾ ਅਤੇ ਇੱਕ ਹੈਗਾ ਜੱਗਾ ਸਾਡਾ ਪ੍ਰਧਾਨ, ਸਾਡਾ ਕੋਚ ਸਾਹਿਬ ਮੋਟੂ ਮੀਂਹ ਦੇ ਮੌਸਮ 'ਚ ਖਲੋਤਾ ਹੈ। ਉਰੇ ਵੇਖ ਕੀ ਓਏ ਉਰੇ, ਅਸੀਂ ਚੱਲੇ ਹਾਂ ਬਦਲੀ ਡਿੱਗਦੀ ਕਿਤੇ ਓਕੇ ਬਦਲੀ ਡਿੱਗਣ ਦੇ ਕਿਹੜਾ ਬਾਬਾ ਆਉਣਾ ਚੇਤਾ। ਨਹੀਂ ਹੁਣ ਚੱਲੇ ਜਿਵੇਂ ਹੁਣ ਜਾਣਾ ਜੱਗੇ ਅੱਗੇ ਕਰਾਂ ਕੋਲ ਸੀ ਜੱਗਾ ਕਹਿੰਦਾ ਡਾਕਟਰ ਆਇਆ ਵੀ ਡਾਕਟਰ ਉਹ ਖਲੋਤਾ, ਉਸ ਤੋਂ ਬਾਅਦ ਜਾਣਾ ਜਿੰਮ। ਜਿੰਮ ਆਉਣ ਤੋਂ ਜਿੰਮ ਜੁੰਮ ਲਾਵਾਂਗੇ, ਵਰਕਆਊਟ ਦੱਸਾਂਗੇ ਕਿਹੜਾ ਅੱਜ ਅੱਜ ਬੈਕ ਲਾਉਣੀ ਹੈ ਨਾ ਮਤਲਬ, ਕੱਲ੍ਹ ਚੈਸਟ ਸੀ ਅੱਜ ਬਹਿ ਕੇ ਅਤੇ ਬੈਕ ਦੇ ਨਾਲ ਡੈਡ ਲਿਫਟ ਲਾਵਾਂਗੇ 120 ਜਾਂ 150 ਦਾ ਲਾਵਾਂਗੇ, ਕੋਸ਼ਿਸ਼ ਕਰਾਂਗੇ ਲੱਗ ਗਈ ਤਾਂ, ਬਾਬਾ ਵੈਸੇ ਭਲੀ ਕਰੇ ਲਾ ਹੀ ਦੇਵੇ। ਅਤੇ ਹੁਣ ਚੱਲੇ ਹਾਂ ਜਿੰਮ, ਚੱਲ ਜੱਗਾ ਆ ਜਾਂਦਾ ਜੱਗੇ ਨੂੰ ਮਿਲਾਂਗੇ। ਕਰੈਟਿਨ ਪੀਣਾ ਹੈ ਫਿਰ ਕੁਝ ਹੱਲ ਹੋਵੇਗਾ ਸਾਡਾ, ਤੇ ਵੇਟ ਵੁਟ ਵਧੇਗਾ ਚੰਗੇ ਬਣੇਗਾ ਬੋਡੀ ਬਿਲਡਰ। ਚੰਗਾ ਬਈ ਮਿਲਣੇ ਆ ਵਰਕਆਊਟ ਵੇਲੇ। ਬੰਦੇ ਨੇ ਇਸ ਲਈ ਗਾਲ ਇਜ਼ ਨੋਟ ਅਲਾਊਡ। ਮਿਲਣੇ ਸਵੇਰੇ ਨਾਲ, ਚੰਗਾ ਬਾਏ, ਲਵ ਯੂ, ਟੇਕ ਕੇਅਰ।